सत श्री अकाल जी, आप सब जी का स्वागत है थोड़े अपने यूट्यूब चैनल पॉजिटिव वाइब पंजाब दे उत्ते। आज लैके आए हैं जी थोड़े सामने जड़ी वीडियो। आप सब जी ने सुनिया ही होगा न्यूज़ दे विच कि रशिया ते यूक्रेन का जिहड़ा चल रहा है झगड़ा, उहदे बारे जानना बहुत जरूरी है। देखो एग्जाम पॉइंट ऑफ व्यू तो ता ये काफ़ी इंपोर्टेंट बन जाता है, बट अगर आप इस दुनिया च रहने हाँ, आपां नूं जे आप पढ़े लिखे हैं कई बार कोई अपने घर चो ही पूछ लैंदा आपां नूं कि हाँ, क्योंकि न्यूज़ बहुत वायरल हो रही ने, बहुत हाईलाइटेड हो रही ने। कई बार अपना छोटा भैन भरा जां अपने तो अपने वड्डे बजुर्ग ही पूछ लैंदे आ कि की झगड़ा चल रहा, आपां नूं नॉलेज होनी जरूरी है। तो एक छोटी जी कोशिश है तुहानूं दस्सण दी, मतलब कि एक मोटा मोटा ओवरव्यू दस्सांगे कि एक्चुअल दे विच रीजन की है, क्यों रशिया नूं लोड़ पै गई यूक्रेन ते अटैक करन दी, इन्नी की नौबत आ गई, ते जे रशिया ते यूक्रेन दी लड़ाई है तां फिर अमेरिका दे विच की रोल हैगा, अमेरिका दे प्रेजिडेंट दा क्यों वार वार बयान आ रहे ने, जां फिर की चक्कर हैगा सारा ये आपां इस दी वीडियो च जानांगे बहुत वधिया ढंग दे नाल। चलो जी वीडियो नूं स्टार्ट करन तों पहलां एक बारी प्लीज़ सारिआं ने वीडियो नूं लाइक कर दिओ ते शेयर कर दिओ, ते जिहड़े बच्चे नवें ने चैनल ते चैनल नूं कर लिओ सबसक्राइब, बैल आइकन दा बटन नप लिओ। चलो जी स्टार्ट करते हैं। देखो थोड़े सामने कोट भी लिखा आ रहा होगा थल्ले, बट देखो जड़ी जंग होंगी है बेटे वो किसी भी चीज़ का सल्यूशन नहीं होंगे गा, हल नहीं होंगे गा। आपा परमात्मा अगर अरदास करते हैं कि कदे भी किसी भी कंट्री की जंग ना हो, बट क्योंकि देखो थोड़े सामने बहुत सोहने शब्दों च लिखा किसी ने कि वॉर डज नॉट डिटरमाइन हु इज़ राइट, ओनली हु इज़ लैफ्ट। जंग कदे भी यह साबित जां साबित नहीं कर सकती भी किहड़ा बंदा सही है। जंग दे विच तां एंड ते जिहड़ा बच जांदा है जंग दा नतीजा ही निकलदा है, जिहड़ा तकड़ा होऊगा बच जाऊगा। ठीक है जी, तां इह जंग होनी नहीं चाहीदी अपने हिसाब नाल, बट जिहड़े इंसान हैगा इह इन्नी चीज़ नहीं सोचदा। चलो इहदे बारे आपां जानदे हां मेन कॉन्फ्लिक्ट कादे है, कादा कॉन्फ्लिक्ट है रशिया ते यूक्रेन दे विच। हुण आपां गल करदे हां, थोड़ा जिहा आपां नूं थोड़ा जिहा बैक जाणा पऊगा अगर आपां नूं बहुत चंगी तरह समझना है। जे तुसीं थोड़ी जी हिस्टरी वल निगाह मारोगे तां 1991 दे विच की होया सी, आफ्टर सैकंड वर्ल्ड वॉर तों बाद दी गल्लां आपां करदे हां, उदों होया की सी। उस तों बाद हौली हौली करके 1991 25 दसंबर नूं, 25 दसंबर 1991 नूं की है राजे, एक बहुत वड्डा सोवियत संघ जिहनूं आपां कह दिंदे हां सोवियत यूनियन कह दिंदे हां कई वारी आपां, ठीक है, वो अपने सामने उभर के आउंदा है। ठीक है, जिहदे विच घट्टो घट 15 प्लस देश हुंदे ने, ठीक है, जिहनूं आपां USSR भी कह दिंदे आ। ठीक है, इहदे विच की हुंदा है राजे, इहदे विच की है कि लगभग 15 देशां दा एक समूह हुंदा है, एक गठजोड़ हुंदा है, जिथे की है एक ब्यूरोक्रेसी हुंदी है, जिथे सिर्फ एक सरकार चलदी है, ते उत्थे लगभग जिहड़ी उहनां दी ऑफिशियल लैंग्वेज हुंदी है उह भी रशियन हुंदी है। ठीक है, ऑफिशियल लैंग्वेज जिहड़ी हुंदी है ਉਹ ਵੀ ਰਸ਼ੀਅਨ ਹੁੰਦੀ ਹੈ, ਤੇ ਕਹਿਣ ਦਾ ਭਾਵ ਕਿ ਉਸ ਟਾਈਮ ਤੇ ਦੁਨੀਆ ਤੇ ਸਭ ਤੋਂ ਵੱਡੀ ਤਾਕਤ ਮੰਨਿਆ ਜਾਂਦਾ ਸੀਗਾ USSR, ਤੇ ਜਿਹੜਾ ਜਿਹਦੀ ਆਪਾਂ ਗੱਲ ਕਰ ਰਹੇ ਹਾਂ ਯੂਕਰੇਨ, ਇਹ ਵੀ ਲਗਭਗ ਇਹਦਾ ਹੀ ਪਾਰਟ ਸੀਗਾ, ਤੇ ਰਸ਼ੀਆ ਵੀ ਇਹਦਾ ਪਾਰਟ ਸੀਗਾ। ਕਹਿਣ ਦਾ ਮਤਲਬ ਕਿ ਸਾਰੇ ਦੇਸ਼ ਕੀ ਸੀਗੇ, ਇੱਕ ਸੀਗੇ, ਜਿਵੇਂ ਪਾਕਿਸਤਾਨ ਤੇ ਹਿੰਦੁਸਤਾਨ ਇੱਕੋ ਸੀਗੇ, ਉਵੇਂ ਰਾਜੇ ਕਿਸੇ ਟਾਈਮ ਤੇ USSR ਦੇ ਵਿੱਚ ਕੀ ਸੀਗਾ, ਰਸ਼ੀਆ ਤੇ ਯੂਕਰੇਨ ਇਕੱਠੇ ਸੀਗੇ। ਹੁਣ ਚੱਕਰ ਕੀ ਪੈਂਦਾ ਹੈ, ਇਸ ਤੋਂ ਬਾਅਦ ਕੀ ਹੁੰਦਾ ਹੈ, ਉਸ ਤੋਂ ਬਾਅਦ ਜਿਹੜਾ ਆਪਣਾ ਸੋਵੀਅਤ ਸੰਘ ਹੁੰਦਾ ਹੈ ਇਹ ਟੁੱਟ ਜਾਂਦਾ ਹੈ। ਠੀਕ ਹੈ, ਟੁੱਟਣ ਦੇ ਕਾਫੀ ਕਾਰਨ ਨੇ, ਅਗਰ ਆਪਾਂ ਇਸ ਤੇ ਗੱਲ ਚਰਚਾ ਕਰੀਏ ਤਾਂ ਇਹਦੇ ਕਾਰਨ ਕਾਫੀ ਨੇ, ਕਿਉਂਕਿ ਇਹਦੇ ਵਿੱਚ ਕੀ ਸੀਗਾ, ਦੇਖੋ 15 ਵੱਖਰੇ ਵੱਖਰੇ ਕੰਟਰੀਆਂ ਰਹਿੰਦੀਆਂ ਸੀਗੀਆਂ ਜਾਂ ਦੇਸ਼ ਸੀਗੇ ਛੋਟੇ ਛੋਟੇ, ਤਾਂ ਹਰੇਕ ਦਾ ਕਲਚਰ ਅਲੱਗ ਸੀਗਾ ਥੋੜਾ ਬਹੁਤਾ, ਤਾਂ ਹਰੇਕ ਚਾਹੁੰਦਾ ਸੀ ਕਿ ਸਾਡੀ ਲੈਂਗੁਏਜ ਐਡ ਹੋਵੇ, ਆਫੀਸ਼ੀਅਲ ਲੈਂਗੁਏਜ ਸਾਡੀ ਐਡ ਹੋਵੇ। ਜਿਵੇਂ ਇੰਡੀਆ ਦੇ ਵਿੱਚ ਕੀ ਆ ਕਿ ਤਾਮਿਲ ਵੀ ਬੋਲਦੇ ਆ ਲੋਕ, ਹਿੰਦੀ ਵੀ ਬੋਲਦੇ ਆ, ਪੰਜਾਬੀ ਵੀ ਬੋਲਦੇ ਆ, ਉਵੇਂ ਉਹ ਵੀ ਚਾਹੁੰਦੇ ਸੀਗੇ, ਬਟ ਉੱਥੇ ਕੀ ਸੀਗਾ ਇੱਕ ਰਾਸ਼ਟਰਵਾਦੀ ਸੀਗਾ, ਤਾਂ ਕਰਕੇ ਉਹ ਰਸ਼ੀਅਨ ਲੈਂਗੁਏਜ ਹੀ ਡਿਕਲੇਅਰ ਕਰਦੇ ਸੀ ਆਫੀਸ਼ੀਅਲ, ਬਾਕੀ ਲੈਂਗੁਏਜ ਨੂੰ ਮਾਨਤਾ ਨਹੀਂ ਦਿੰਦੇ ਸੀਗੇ। ਹੋਰ ਬਥੇਰੇ ਕਾਰਨ ਸੀਗੇ ਜਿਹਦੇ ਕਾਰਨ ਕਰਕੇ ਇਹ ਕੀ ਹੋ ਗਿਆ, ਸੋਵੀਅਤ ਸੰਘ ਜਿਹੜਾ ਸੀਗਾ ਟੁੱਟ ਗਿਆ 1991 ਦੇ ਵਿੱਚ, 1991 ਦੇ ਵਿੱਚ ਟੁੱਟ ਗਿਆ, ਤੇ ਸੈਕੰਡ ਵਰਲਡ ਵਾਰ ਤੋਂ ਬਾਅਦ ਬਣਿਆ ਸੀਗਾ ਲਗਭਗ 1922 ਦੇ ਵਿੱਚ ਜਾ ਕੇ ਬਣਿਆ, ਸ਼ਾਇਦ 1922 ਦੇ ਨੇੜੇ ਤੇੜੇ ਕਿਤੇ ਬਣਿਆ। ਇਹਦੇ ਬਾਰੇ ਆਪਾਂ ਨੂੰ ਇੰਨਾ ਜਾਣਨ ਦੀ ਜ਼ਰੂਰਤ ਨਹੀਂ ਹੈਗੀ, ਡੇਟਸ ਵਗੈਰਾ ਜਾਣਨ ਦੀ ਜ਼ਰੂਰਤ ਨਹੀਂ ਹੈਗੀ ਗੀ। ਕਹਿਣ ਦਾ ਭਾਵ ਕਿ ਇਹ ਸੰਘ ਟੁੱਟ ਗਿਆ ਸੀਗਾ, ਟੁੱਟਣ ਤੋਂ ਬਾਅਦ ਫਿਰ ਕੀ ਹੋ ਗਿਆ ਸੀਗਾ, ਇਹ ਜਿਹੜੇ 15 ਨਿੱਕੀਆਂ ਨਿੱਕੀਆਂ ਕੰਟਰੀਆਂ ਹੈਗੀਆਂ, ਜਿਵੇਂ ਮੰਨ ਲਓ ਰਸ਼ੀਆ ਹੈਗਾ ਇਹਦੇ ਵਿੱਚ, ਬਰਲੂਜ਼ ਹੋ ਗਿਆ ਬ੍ਰੈਜ਼, ਠੀਕ ਹੈ, ਬੈਲਰੂਜ਼ ਹੋ ਗਿਆ, ਠੀਕ ਹੈ, ਇਸ ਤੋਂ ਇਲਾਵਾ ਯੂਕਰੇਨ ਹੋ ਗਿਆ, ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕਜ਼ਾਕਿਸਤਾਨ ਹੋ ਗਿਆ, ਹੈ ਨਾ, ਤਾਜਿਕਸਤਾਨ ਹੋ ਗਿਆ। ਕਹਿਣ ਦਾ ਮਤਲਬ ਕਿ ਇਹ ਛੋਟੇ ਛੋਟੇ ਕੀ ਹੋ ਗਈਆਂ ਕੰਟਰੀਆਂ, ਕੀ ਹੋ ਗਈਆਂ, ਅਲੱਗ ਅਲੱਗ ਹੋ ਗਈਆਂ। ਪਹਿਲਾਂ ਕੀ ਸੀਗਾ, ਇਕੱਠਾ ਸੀਗਾ ਸੋਵੀਅਤ ਸੰਘ ਸੀਗਾ,
ਤਾਂ ਇਹਦੇ ਵਿੱਚੋਂ ਜਿਹੜਾ ਸਭ ਤੋਂ ਮੇਨ ਵੱਡਾ ਹੈ ਏਰੀਆ ਹੈਗਾ ਉਹ ਸੀਗਾ ਰਸ਼ੀਆ। ਠੀਕ ਹੈ, ਰਸ਼ੀਆ ਕੀ ਸੀਗਾ ਸਭ ਤੋਂ ਵੱਡਾ ਏਰੀਆ ਸੀਗਾ ਇਹਦੇ ਵਿੱਚ ਸੋਵੀਅਤ ਸੰਘ ਦੇ ਵਿੱਚ। ਹੁਣ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ ਵੀ ਹੁਣ ਜੇ ਬਾਕੀ ਤਾਂ ਕੰਟਰੀਆਂ ਹੈਗੀਆਂ ਹੀ ਹੈਗੀਆਂ, ਯੂਕਰੇਨ ਦੇ ਨਾਲ ਹੀ ਕਿਉਂ ਲੜਾਈ ਪਈ ਹੈ? ਨਿਕਲੇ ਤਾਂ ਦੇਖੋ 15 ਦੇਸ਼ ਨਿਕਲੇ ਇਹਦੇ ਵਿੱਚੋਂ, ਬਟ ਲੜਾਈ ਯੂਕਰੇਨ ਦੇ ਨਾਲ ਹੀ ਕਾਹਤੋਂ ਹੋ ਰਹੀ ਹੈ ਰਸ਼ੀਆ ਦੀ, ਉਹਦਾ ਕਾਰਨ ਜਾਣਦੇ ਆਪਾਂ ਨੈਕਸਟ ਸਲਾਈਡ ਦੇ ਵਿੱਚ। ਹੁਣ ਦੇਖੋ ਐਕਚੁਅਲ ਦੇ ਵਿੱਚ ਹੈ ਕੀ ਹੈ, ਤੁਸੀਂ ਇਸ ਮੈਪ ਨੂੰ ਬੜਾ ਧਿਆਨ ਦੇ ਨਾਲ ਦੇਖਣਾ। ਅਗਰ ਆਪਾਂ ਗੱਲ ਕਰੀਏ ਆਹ ਕੀ ਆ ਰਿਹਾ ਜੀ, ਇਹ ਰਸ਼ੀਆ ਦਾ ਬਾਰਡਰ ਆ ਰਿਹਾ, ਇਹ ਸਾਰਾ ਕੀ ਹੈ ਰਸ਼ੀਆ ਦਾ ਬਾਰਡਰ ਹੈ, ਤੇ ਇਹ ਜਿਹੜਾ ਤੁਹਾਨੂੰ ਯੈਲੋ ਕਲਰ ਦੇ ਵਿੱਚ ਦਿਖ ਰਿਹਾ ਇਹ ਕੀ ਹੈ, ਯੂਕਰੇਨ ਹੈ। ਠੀਕ ਹੈ, ਯੂਕਰੇਨ ਹੈ ਤੁਹਾਨੂੰ ਦਿਖ ਰਿਹਾ। ਹੁਣ ਜਿਹੜਾ ਅਗਰ ਆਪਾਂ ਜਿਹੜਾ ਤੁਹਾਨੂੰ ਆ ਦੇਖੋ ਜਿਹੜਾ ਗ੍ਰੀਨ ਕਲਰ ਦਾ ਦਿਖ ਰਿਹਾ ਤੁਹਾਨੂੰ, ਠੀਕ ਹੈ, ਬਲਰ ਕਲਰ ਦਾ, ਇਹ ਕੀ ਹੈ, ਪੂਰਾ ਯੂਰਪ, ਇਹ ਪੂਰਾ ਯੂਰਪ ਹੈ। ਤੇ ਯੂਰਪ ਐਂ ਕਹਿ ਲਓ ਕਿ ਯੂਰਪ ਤੇ ਰਸ਼ੀਆ ਦੇ ਵਿਚਕਾਰ ਜਿਹੜਾ ਬਫਰ ਦਾ ਕੰਮ ਕਰ ਰਿਹਾ ਉਹ ਯੂਕਰੇਨ ਕਰ ਰਿਹਾ, ਕਿਉਂਕਿ ਜਿਹੜਾ ਯੂਕਰੇਨ ਹੈ ਬਿਲਕੁਲ ਦੇਖੋ ਅੱਧਾ ਰਸ਼ੀਆ ਦੇ ਵਿੱਚ ਧੱਸਿਆ ਹੋਇਆ ਤੇ ਬਾਕੀ ਸਾਰਾ ਕਿਹਦੇ ਵਿੱਚ ਹੈ, ਯੂਰਪ ਦੇ ਵਿੱਚ ਹੈ। ਹੁਣ ਯੂਰਪ ਤੇ ਰਸ਼ੀਆ ਕੀ ਹੈ, ਦੋਨੇ ਅਲੱਗ ਅਲੱਗ ਸਮੂਹ ਨੇ, ਦੋਨੇ ਕੀ ਇੱਕ ਦੂਜੇ ਦੇ ਦੁਸ਼ਮਣ ਨੇ। ਠੀਕ ਹੈ, ਵਿਚਕਾਰ ਕੌਣ ਆ ਗਿਆ ਜੀ, ਹੁਣ ਯੂਕਰੇਨ ਆ ਗਿਆ। ਹੁਣ ਯੂਕਰੇਨ ਤੇ ਉੱਪਰ ਕਬਜ਼ਾ ਰਸ਼ੀਆ ਕਿਉਂ ਕਰਨਾ ਚਾਹੁੰਦਾ, ਉਹਦੇ ਕਾਫੀ ਸਾਰੇ ਕਾਰਨ ਨੇ। ਉਹਦੇ ਜਿਹੜੇ ਆਪਾਂ ਮੇਨ ਕਾਰਨ ਦੇਖੀਏ ਤਾਂ ਦੋ ਗੱਲਾਂ ਹੁੰਦੀਆਂ, ਮੇਨ ਕਾਰਨ ਕੀ ਹੈ, ਪਹਿਲਾ ਕਾਰਨ ਤਾਂ ਇਹ ਹੈ ਕਿ ਰਸ਼ੀਆ ਕਹਿੰਦਾ ਭਾਈ ਯੂਕਰੇਨ ਸਾਡਾ ਹੀ ਪਾਰਟ ਸੀਗਾ, ਕਿਸੇ ਟਾਈਮ ਤੇ ਸਾਡਾ ਹੀ ਹਿੱਸਾ ਸੀਗਾ। ਹੁਣ ਜਿਵੇਂ ਮੰਨ ਲਓ ਹਿੰਦੁਸਤਾਨ ਦੇ ਵਿੱਚੋਂ ਪਾਕਿਸਤਾਨ ਨਿਕਲਿਆ, ਤੁਹਾਨੂੰ ਅਗਰ ਮੈਂ ਸਮਝਾਉਣਾ ਚਾਹਾਂ ਗੱਲ, ਹਿੰਦੁਸਤਾਨ ਦੇ ਵਿੱਚੋਂ ਪਾਕਿਸਤਾਨ ਨਿਕਲਿਆ, ਆਪਾਂ ਕੱਲ ਨੂੰ ਕੋਈ ਦੇਸ਼ ਪਾਕਿਸਤਾਨ ਤੇ ਕਬਜ਼ਾ ਕਰਨਾ ਚਾਹੁੰਦਾ, ਆਪਾਂ ਪਹਿਲਾਂ ਉਸ ਤੋਂ ਕਬਜ਼ਾ ਕਰਨਾ ਚਾਹਾਂਗੇ ਕਿ ਹਾਂ ਯਾਰ ਯੂਕਰੇਨ ਮਤਲਬ ਪਾਕਿਸਤਾਨ ਸਾਡਾ ਹੈ, ਹਨਾ, ਆਪਾਂ ਹੱਕ ਰੱਖਦੇ ਹਾਂ ਕਿਉਂਕਿ ਸਾਡੇ ਵਿੱਚ ਨਿਕਲ ਕੇ ਗਿਆ ਪਾਕਿਸਤਾਨ। ਤਾਂ ਰਸ਼ੀਆ ਕਹਿੰਦਾ ਭਾਈ ਯੂਕਰੇਨ ਸਾਡਾ ਹੈ। ਦੂਜਾ, ਇਹਨਾਂ ਦਾ ਜਿਹੜਾ ਕਲਚਰ ਹੈਗਾ ਲਗਭਗ ਮਿਲਦਾ ਜੁਲਦਾ ਹੈ। ਹੁਣ ਜਿਵੇਂ ਮੰਨ ਲਓ ਆਪਾਂ ਪਾਕਿਸਤਾਨ ਦੀ ਗੱਲ ਕਰੀਏ, ਪਾਕਿਸਤਾਨ ਦਾ ਲਗਭਗ 70-80% ਕਲਚਰ ਆਪਣਾ ਇੰਡੀਆ ਦੇ ਨਾਲ ਮਿਲਦਾ ਜੁਲਦਾ ਹੈ, ਤਾਂ ਆਪਾਂ ਕਹਿੰਦੇ ਵੀ ਸਾਡਾ ਹੀ ਹੱਕ ਹੈ। ਤੀਜਾ ਹੁਣ ਪੰਗਾ ਕੀ ਸੀਗਾ, ਤੀਜਾ ਪੰਗਾ ਇਹ ਸੀਗਾ ਜਿਹੜਾ ਤੁਹਾਨੂੰ ਆ ਰੀਜ਼ਨ ਦਿਖ ਰਿਹਾ ਯੈਲੋ ਕਲਰ ਦਾ, ਛੋਟਾ ਜਿਹਾ ਦਿਖ ਰਿਹਾ ਤੁਹਾਨੂੰ ਜਿਹੜਾ ਰੀਜ਼ਨ ਹੈ ਯੈਲੋ ਕਲਰ ਦਾ, ਇਹ ਹੈਗਾ ਕ੍ਰੀਮੀਆ। ਇਹਦੇ ਤੇ ਅਟੈਕ ਕੀਤਾ ਸੀ ਰਸ਼ੀਆ ਨੇ ਤੇ 2014 ਦੇ ਵਿੱਚ ਜਿੱਤ ਲਿਆ ਸੀਗਾ। ਇਹ ਹੈਗਾ, ਤੁਹਾਨੂੰ ਮੈਂ ਨਾਮ ਲਿਖ ਦਿੰਦਾ ਕਿਉਂਕਿ ਹੋ ਸਕਦਾ ਤੁਹਾਨੂੰ ਐਗਜ਼ਾਮ 'ਚ ਪੁੱਛਿਆ ਜਾਵੇ। ਕ੍ਰੀਮੀਆ ਇਹ 2014 ਦੇ ਵਿੱਚ ਕੀ ਕਰ ਲਿਆ ਸੀਗਾ, ਰਸ਼ੀਆ ਨੇ ਮਰਜ ਕਰ ਲਿਆ ਸੀਗਾ। ਇਸੇ ਕਾਰਨ ਤੁਹਾਨੂੰ ਅਗਰ ਯਾਦ ਹੋਵੇ G8 ਤੋਂ ਬਾਹਰ ਕੱਢਤਾ ਸੀ ਰਸ਼ੀਆ ਨੂੰ, ਤਾਂ ਹੀ ਉਹ G8 ਕੀ ਬਣ ਗਿਆ ਸੀਗਾ, G7 ਬਣ ਗਿਆ ਸੀਗਾ। ਠੀਕ ਹੈ, ਗਰੁੱਪ ਆਫ 8 ਕੰਟਰੀਜ਼ ਕੀ ਬਣ ਗਿਆ ਸੀਗਾ, ਗਰੁੱਪ ਆਫ 7 ਕੰਟਰੀਜ਼ ਬਣ ਗਿਆ ਸੀਗਾ, ਰਸ਼ੀਆ ਨੂੰ ਉਸ ਟਾਈਮ ਤੇ ਬਾਹਰ ਕੱਢਦਾ ਸੀਗਾ। ਠੀਕ ਹੈ, ਤਾਂ ਇਸ ਤੇ ਕਬਜ਼ਾ ਕਿਹਦਾ ਹੋ ਗਿਆ ਸੀ, ਆਪਣਾ ਰਸ਼ੀਆ ਦਾ ਕਬਜ਼ਾ ਹੋ ਗਿਆ ਸੀਗਾ। ਬਟ ਹੁਣ ਜਦੋਂ ਰਸ਼ੀਆ ਦਾ ਕਬਜ਼ਾ ਹੋ ਗਿਆ, ਤਾਂ ਇਸ ਤੋਂ ਇਲਾਵਾ ਹੁਣ ਜਿਹੜਾ ਮੇਨ ਇਸ ਟਾਈਮ ਚੱਕਰ ਪੈ ਰਿਹਾ ਹੈ, ਅੱਜ ਦੇ ਦਿਨ ਤੋਂ ਪਹਿਲਾਂ ਦੀ ਗੱਲ ਕਰ ਰਿਹਾ ਹਾਂ, ਕਿਉਂਕਿ ਅੱਜ ਦੇ ਸਮੀਕਰਨ ਬਹੁਤ ਬਦਲ ਗਏ ਆ। ਉਹਦਾ ਕਾਰਨ ਕੀ, ਉਹ ਵੀ ਤੁਹਾਨੂੰ ਮੈਂ ਦੱਸਦਾ। ਅੱਜ ਦੇ ਸਮੀਕਰਨ ਬਦਲ ਗਏ ਆ ਕਿਉਂਕਿ ਹੁਣੇ ਹੁਣੇ ਗਿਆ 10-11 ਘੰਟੇ ਪਹਿਲਾਂ ਦੀ ਨਿਊਜ਼ ਹੈ, ਉਹ ਤੁਹਾਨੂੰ ਮੈਂ ਦੱਸੂਗਾ ਬਾਅਦ ਦੇ ਵਿੱਚ, ਕਿਉਂਕਿ ਤੁਹਾਨੂੰ ਹਜੇ ਸਮਝ ਨਹੀਂ ਆਊਗੀ। ਹੁਣ ਚੱਕਰ ਕੀ ਪੈ ਰਿਹਾ, ਜਿਹੜਾ ਆਹ ਪਾਰਟ ਹੈ ਈਸਟਰਨ ਪਾਰਟ ਹੈਗਾ ਨਾ ਯੂਕਰੇਨ ਦਾ, ਇੱਥੇ ਦੋ ਏਰੀਆ ਪੈਂਦੇ ਨੇ। ਉਹ ਏਰੀਆ ਕਿਹੜੇ ਕਿਹੜੇ ਨੇ, ਉਹ ਏਰੀਆ ਹੈਗੇ ਨੇ, ਇੱਕ ਹੈਗਾ ਤੁਹਾਡਾ ਡੋਨਟਕ ਤੇ ਇੱਕ ਹੈਗਾ ਲੁਨਾਸਕ। ਇਹ ਦੋਵਾਂ ਦੇ ਉੱਪਰ ਕਬਜ਼ਾ ਕਰਨਾ ਚਾਹੁੰਦਾ ਰਸ਼ੀਆ, ਉਹਦਾ ਕਾਰਨ ਕੀ ਹੈ, ਮੈਂ ਅਗਲੀ ਸਲਾਈਡ ਸਮਝਾਉਣਾ, ਉੱਥੋਂ ਤੁਹਾਨੂੰ ਸਮਝ ਆਊਗਾ। ਹੁਣ ਚੱਕਰ ਕੀ ਪੈ ਗਿਆ, ਦੇਖੋ ਆਹ ਦੇਖੋ ਆਹ ਦੇਖੋ, ਹੁਣ ਤੁਹਾਨੂੰ ਮੈਂ ਅਗਰ ਪੂਰਾ ਮੈਪ ਦਿਖਾਵਾਂ ਤਾਂ ਆਹ ਹੈਗਾ ਜੀ ਯੂਕਰੇਨ, ਇਹ ਹੈਗਾ ਸਾਰਾ ਯੂਕਰੇਨ ਤੁਹਾਡਾ। ਠੀਕ ਹੈ, ਤੇ ਆਹ ਹੈਗਾ ਜੀ ਰਸ਼ੀਆ, ਤੇ ਆਹ ਹੈਗਾ ਜੀ ਯੂਰਪ। ਹੁਣ ਚੱਕਰ ਕੀ ਹੈ ਬਈ, ਜਿਹੜੇ ਆਹ ਛੋਟੇ ਛੋਟੇ ਹੋ ਗਿਆ, ਬਲਰੂਸ ਹੋ ਗਿਆ, ਠੀਕ ਹੈ, ਪੋਲੈਂਡ ਹੋ ਗਿਆ, ਠੀਕ ਹੈ, ਹੰਗਰੀ ਹੋ ਗਿਆ, ਰੁਮੇਨੀਆ ਹੋ ਗਿਆ, ਇਹ ਆਸਟਰੀਆ ਹੋ ਗਿਆ, ਇਹ ਸਾਰੇ ਕੀ ਨੇ, ਯੂਰਪ ਯੂਨੀਅਨ ਦਾ ਪਾਰਟ ਨੇ। ਯੂਰਪ ਯੂਨੀਅਨ ਦਾ ਪਾਰਟ ਹੋਣ ਕਰਕੇ ਇਹਨਾਂ ਸਾਰਿਆਂ ਨੇ ਕੀ ਕਰ ਰੱਖੀ ਹੈ, ਇੱਕ ਸੰਧੀ ਸਾਈਨ ਕਰ ਰੱਖੀ ਹੈ, ਜਿਹਨੂੰ ਆਪਾਂ ਕੀ ਬੋਲਦੇ ਹਾਂ, ਨੈਟੋ। ਨੈਟੋ ਦਾ ਮਤਲਬ ਹੈਗਾ ਨਾਰਥ ਅਟਲੈਂਟਿਕ ਟ੍ਰੀਟੀ ਆਰਗੇਨਾਈਜੇਸ਼ਨ ਹੈ, ਜਿਹਦੇ ਵਿੱਚ ਅਮਰੀਕਾ ਸਭ ਤੋਂ ਵੱਡੀ ਪਾਵਰ ਹੈ। ਇਹਨਾਂ ਨੇ ਇੱਕ ਸੰਧੀ ਸਾਈਨ ਕਰਨ ਦੇ ਵਿੱਚ ਇਹਨਾਂ ਦਾ ਫਾਇਦਾ ਕੀ ਹੈ ਕਿ ਮੰਨ ਲਓ ਇਹਨਾਂ ਕਿਸੇ ਵੀ ਦੇਸ਼ ਦੇ ਉੱਪਰ ਹਮਲਾ ਹੁੰਦਾ, ਉਹ ਐਂ ਸਮਝਿਆ ਜਾਊਗਾ ਕਿ ਅਮਰੀਕਾ ਦੇ ਉੱਪਰ ਹਮਲਾ ਹੋਇਆ ਹੈ। ਹੁਣ ਤੁਹਾਨੂੰ ਗੱਲ ਸਮਝ ਆਉਣੀ ਸ਼ੁਰੂ ਹੋ ਗਈ ਹੋਊਗੀ ਕਿ ਅਮਰੀਕਾ ਦੇ ਪ੍ਰੈਜ਼ੀਡੈਂਟ ਦਾ ਵਾਰ-ਵਾਰ ਬਿਆਨ ਕਿਉਂ ਆਉਂਦਾ ਹੈ। ਠੀਕ ਹੈ, ਕਹਿਣ ਦਾ ਮਤਲਬ ਕਿ ਇਹ ਨੈਟੋ ਦੇ ਅੰਡਰ ਆਉਂਦੇ ਨੇ ਦੇਸ਼, ਤੇ ਇਹ ਕੀ ਐਂ ਕਹਿ ਲਓ ਵੀ ਇੱਕ ਗਰੁੱਪ, ਅਲੱਗ ਗਰੁੱਪ ਹੈ, ਇਹਨੂੰ ਯੂਰਪੀਅਨ ਯੂਨੀਅਨ ਕਹਿ ਦਿੰਦੇ ਆਪਾਂ। ਤੇ ਰਸ਼ੀਆ ਨਹੀਂ ਚਾਹੁੰਦਾ ਕਿ, ਹੁਣ ਦੇਖੋ ਯੂਕਰੇਨ ਕਹਿੰਦਾ ਕਿ ਜਲਦੀ ਜਲਦੀ ਸਾਨੂੰ ਕਿਹਦੇ ਵਿੱਚ ਲੈ ਲਓ, ਕਿਹਦੇ ਅੰਡਰ ਲੈ ਲਓ, ਨੈਟੋ ਦੇ ਅੰਡਰ ਲੈ ਲਓ। ਕਿਉਂ ਕਹਿੰਦਾ ਯੂਕਰੇਨ, ਕਿਉਂਕਿ ਯੂਕਰੇਨ ਨੂੰ ਪਤਾ ਕਿ ਅਗਰ ਸਾਨੂੰ ਨੈਟੋ ਦੇ ਅੰਡਰ ਲੈ ਲਿਆ ਤਾਂ ਅਮਰੀਕਾ ਸਾਡੀ ਸਿੱਧੇ ਤੌਰ ਤੇ ਕੀ ਕਰੂਗਾ, ਹੈਲਪ ਕਰੂਗਾ। ਬਟ ਰਸ਼ੀਆ ਨੇ ਵੀ ਵਾਰਨਿੰਗ ਦਿੱਤੀ ਹੈ, ਜੇ ਤੁਸੀਂ ਇਹਨੂੰ ਨੈਟੋ ਦੇ ਅੰਡਰ ਲੈਣੇ ਆ ਤਾਂ ਤੁਸੀਂ ਕੀ ਇੱਕ ਜੰਗ ਦਾ ਕੀ ਕਰ ਦੋਗੇ, ਐਲਾਨ ਕਰ ਦੋਗੇ। ਤਾਂ ਇਸ ਟਾਈਮ ਤੇ ਤਾਂ ਹੀ ਯੂਕਰੇਨ ਇੰਨਾ ਹਾਈਲਾਈਟ ਹੋ ਰਿਹਾ, ਯੂਕਰੇਨ ਐਂ ਕਹਿ ਲਓ ਕਿ ਦੋ ਧਿਰਾਂ ਦੇ ਵਿਚਕਾਰ ਫਸ ਗਿਆ। ਠੀਕ ਹੈ, ਹੁਣ ਯੂਕਰੇਨ ਤਾਂ ਚਾਹੁੰਦਾ ਵੀ ਸਾਨੂੰ ਨੈਟੋ ਦੇ ਅੰਡਰ ਲੈ ਕੇ ਆਓ, ਬਟ ਰਸ਼ੀਆ ਉਹਨੂੰ ਲੈਣ ਨਹੀਂ ਦੇ ਰਿਹਾ।
ਤੇ ਦੂਸਰੀ ਸਾਈਡ ਤੋਂ ਰਸ਼ੀਆ ਕੀ ਕਰ ਰਿਹਾ, ਕਬਜ਼ਾ ਕਰ ਰਿਹਾ, ਕਿੱਥੇ ਕਬਜ਼ਾ ਕਰ ਰਿਹਾ, ਕ੍ਰੀਮੀਆ ਤੇ ਉਹਨੇ ਕਰ ਹੀ ਲਿਆ ਸੀਗਾ 2014 ਦੇ ਵਿੱਚ, ਬਟ ਜਿਹੜਾ ਆ ਏਰੀਆ ਹੈਗਾ ਨਾ, ਜਿਹੜੇ ਦੋ ਤੁਹਾਨੂੰ ਮੈਂ ਏਰੀਆ ਦੱਸੇ ਨੇ, ਇਹਨੂੰ ਕਹਿ ਦਿੰਦੇ ਆ ਰੀਬਲ ਗਰੁੱਪਸ, ਸੌਰੀ ਰੀਬਲ ਗਰੁੱਪਸ ਨਹੀਂ ਕਹਿੰਦੇ, ਰੀਬਲ ਗਰੁੱਪਸ ਦੇ ਅੰਦਰ ਹੈਗੇ ਆ। ਰੀਬਲ ਗਰੁੱਪ ਦਾ ਮਤਲਬ ਹੁੰਦਾ ਜਿਵੇਂ ਮੈਂ ਤੁਹਾਨੂੰ ਕਹਿ ਦਵਾਂ ਚਾਈਨਾ ਦੇ ਨਾਲ ਆਪਣਾ ਅਰੁਣਾਚਲ ਪ੍ਰਦੇਸ਼ ਲੱਗਦਾ ਹੈ ਹਨਾ, ਅਰੁਣਾਚਲ ਪ੍ਰਦੇਸ਼ ਦੇ ਜਿਵੇਂ ਮੰਨ ਲਓ ਲੋਕ ਨੇ, ਆਪਾਂ ਚਲੋ ਕਹਿੰਦੇ ਨਹੀਂ ਨਾ ਹੀ ਤਾਂ ਕਦੇ ਹੁੰਦਾ, ਬਸ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਮੈਂ ਸਮਝਾ ਰਿਹਾ, ਮਤਲਬ ਜਿਹੜੇ ਇੱਥੋਂ ਦੇ ਵਸਨੀਕ ਨੇ ਉਹ ਕੀ ਚਾਹੁੰਦੇ ਨੇ ਕਿ ਸਾਨੂੰ ਰਸ਼ੀਆ ਆਪਣੇ ਚ ਮਰਜ ਕਰ ਲੇ, ਕਿਉਂਕਿ ਇਹ ਜ਼ਿਆਦਾਤਰ ਰਸ਼ੀਅਨ ਬੋਲਦੇ ਨੇ ਤੇ ਜ਼ਿਆਦਾਤਰ ਇਹ ਚਾਹੁੰਦੇ ਆ ਕਿ ਰਸ਼ੀਆ ਸਾਨੂੰ ਮਰਜ ਕਰ ਲਵੇ। ਹੁਣ ਜਿਵੇਂ ਆਪਾਂ ਕਹਿ ਦਈਏ ਮੰਨ ਲਓ ਕਿ ਜਿਵੇਂ ਮੰਨ ਲਓ ਕਸ਼ਮੀਰ ਦਾ ਰੌਲਾ ਆਪਣਾ, ਆ ਇੰਡੀਆ ਆ ਪਾਕਿਸਤਾਨ ਹੈ, ਕਸ਼ਮੀਰ ਦਾ ਰੌਲਾ ਹੈ, ਤਾਂ ਕਸ਼ਮੀਰ ਵਾਲੇ ਜਿਵੇਂ ਕਹਿੰਦੇ ਹੋਣ ਕਿ ਪਾਕਿਸਤਾਨ ਸਾਨੂੰ ਮਰਜ ਕਰ ਲਵੇ ਜਾਂ ਇੰਡੀਆ ਸਾਨੂੰ ਮਰਜ ਕਰ ਲਵੇ, ਕਹਿਣ ਦਾ ਮਤਲਬ ਕਿ ਉਹਨਾਂ ਦੀ ਮਰਜ਼ੀ ਆ ਕਿ ਉਹ ਚਾਹੁੰਦੇ ਆ ਵੀ ਸਾਨੂੰ ਰਸ਼ੀਆ ਲੈ ਆਵੇ, ਕਿਉਂਕਿ ਸਾਡਾ ਓਰੀਜਨ ਕੀ ਹੈ, ਅਸੀਂ ਓਰੀਜਨੇਟ ਕਿੱਥੋਂ ਹੋਏ ਆ, ਰਸ਼ੀਆ ਤੋਂ ਹੀ ਹੋਏ ਆ, ਅਸੀਂ ਰਸ਼ੀਆ ਤੋਂ ਹੀ ਨਿਕਲ ਕੇ ਆਏ ਹੋਏ ਆ, ਤਾਂ ਇਹ ਕਹਿੰਦੇ ਆ ਵੀ ਸਾਨੂੰ ਰਸ਼ੀਆ ਕੀ ਕਰ ਲਵੇ, ਮਰਜ਼ ਕਰ ਲਵੇ। ਬਟ ਹੁਣ ਕੀ ਹੈ ਕਿ ਇਧਰੋਂ ਆਪਣਾ ਯੂਰਪੀਅਨ ਯੂਨੀਅਨ ਨੇ ਕਹਿਤਾ ਕਿ ਜੇ ਮੰਨ ਲਓ ਰਸ਼ੀਆ ਇਹਨੂੰ ਮਰਜ਼ ਕਰਦਾ ਜਾਂ ਇੱਥੇ ਅਟੈਕ ਕਰਦਾ ਤਾਂ ਸਿੱਧੇ ਤੌਰ ਤੇ ਕੀ ਹੋ ਜੂਗੀ, ਲੜਾਈ ਸ਼ੁਰੂ ਹੋ ਜੂਗੀ, ਠੀਕ ਹੈ। ਬਟ ਹੁਣ ਕੀ ਹੈ ਫਿਰ ਇੱਕ ਚਾਲ ਖੇਡੀ ਆ ਵਲਦਿਮਿਰ ਪੁਤਿਨ, ਜਿਹੜੇ ਕਿ ਪ੍ਰੈਜ਼ੀਡੈਂਟ ਨੇ ਰਸ਼ੀਆ ਦੇ, ਉਹ ਵੀ ਬਹੁਤ ਦਿਮਾਗ ਵਾਲਾ ਬੰਦਾ ਹੈ, ਉਹਨੇ ਕੀ ਕੀਤਾ, ਹੁਣ ਦੇਖੋ ਅੱਜ ਦੀ ਨਿਊਜ਼ ਹੈ, ਉਹਨੇ ਕੀਤਾ ਕੀ ਹੈ, ਦੇਖੋ ਤੁਹਾਨੂੰ ਮੈਂ ਦੱਸਦਾ। ਹੁਣ ਜਿਹੜੇ ਆ ਏਰੀਆ ਹੈਗੇ ਨੇ ਡੋਨਾਸਟਿਕ ਤੇ ਲੁਨਾਸਿਕ, ਇਹਨੂੰ ਕੀ ਕਰਤਾ ਉਹਨੇ, ਡਿਕਲੇਅਰ ਕਰਤਾ ਕਿ ਇਹ ਦੋਨੇ ਇੰਡੀਪੈਂਡੈਂਟ ਨੇ, ਠੀਕ ਹੈ। ਬਹੁਤ ਵੱਡੀ ਚਾਲ ਖੇਡੀ ਉਹਨੇ, ਇੰਡੀਪੈਂਡੈਂਟ ਸ਼ੋਅ ਕਰਤਾ, ਜਿਹਦੇ ਕਰਕੇ ਸਿੱਧੇ ਸਿੱਧੇ ਤੌਰ ਤੇ ਕੀ ਹੋ ਜਾਊਗਾ, ਰਸ਼ੀਆ ਨੂੰ ਕੀ ਹੋ ਜਾਊਗਾ, ਫਾਇਦਾ ਹੋ ਜਾਊਗਾ। ਆ ਰਸ਼ੀਆ ਤੁਹਾਡਾ, ਇਹ ਰਸ਼ੀਆ ਨੂੰ ਫਾਇਦਾ ਕੀ ਹੋ ਜਾਊਗਾ ਜਦੋਂ ਇਹ ਇੰਡੀਪੈਂਡੈਂਟ ਸ਼ੋਅ ਕਰਤੇ ਉਹਨੇ ਕਿ ਇਹ ਅਲੱਗ ਨੇ, ਇਹ ਯੂਕਰੇਨ ਦਾ ਪਾਰਟ ਨਹੀਂ ਹੈਗੇ, ਇਹਨਾਂ ਨੂੰ ਡਿਕਲੇਅਰ ਕਰਤਾ ਉਹਨੇ, ਕੀ ਡਿਕਲੇਅਰ ਕਰਤਾ, ਕਹਿੰਦਾ ਜੀ ਇਹ ਡੋਨਾਸਟਿਕ ਪੀਪਲਸ ਰਿਪਬਲਿਕ ਹੈ ਤੇ ਉਹ ਦੂਸਰਾ ਕੀ ਹੈ ਤੁਹਾਡਾ, ਲੁਨਾਸਿਕ ਪੀਪਲਸ ਰਿਪਬਲਿਕ ਹੈ। ਇਹ ਦੋਵਾਂ ਨੂੰ ਕੀ ਕਰਤਾ, ਆਜ਼ਾਦ ਸ਼ੋਅ ਕਰਤਾ। ਇਹਦੇ ਨਾਲ ਕੀ ਆ, ਇੱਥੋਂ ਦੇ ਲੋਕ ਤਾਂ ਪਹਿਲਾਂ ਹੀ ਚਾਹੁੰਦੇ ਆ ਕਿ ਅਸੀਂ ਕੀ ਕਰੀਏ, ਰਸ਼ੀਆ 'ਚ ਮਰਜ ਹੋ ਜਾਈਏ। ਦੂਜਾ ਕੀ ਆ ਕਿ ਹੁਣ ਜੇ ਮੰਨ ਲਓ, ਹੁਣ ਹਾਈਲਾਈਟ ਕਿਉਂ ਹੋ ਰਿਹਾ ਸੀ ਰਸ਼ੀਆ, ਕਿਉਂਕਿ ਰਸ਼ੀਆ ਨੇ ਕੀ ਕੀਤਾ ਸੀਗਾ, ਇਹ ਸਾਰੀਆਂ ਇੱਥੇ ਫੌਜਾਂ ਲਗਾਤੀਆਂ ਸੀ ਬਾਰਡਰ ਤੇ, ਠੀਕ ਹੈ। ਬਟ ਇਸ ਕਰਕੇ ਕੀ ਹਾਈਲਾਈਟ ਹੋ ਰਿਹਾ ਸੀ, ਬਟ ਜੇ ਮੰਨ ਲਓ ਇਹਦੀ ਹੈਲਪ ਕਰਤੀ, ਹੁਣ ਇਹਨੂੰ ਇੰਡੀਪੈਂਡੈਂਟ ਸ਼ੋਅ ਕਰਤਾ, ਤਾਂ ਰਸ਼ੀਆ ਇੱਥੇ ਬਹੁਤ ਆਸਾਨੀ ਦੇ ਨਾਲ ਕੀ ਕਰ ਸਕੂਗਾ, ਆਪਣੇ ਠੀਕ ਹੈ ਟਰੂਪਸ ਲਗਾ ਸਕੂਗਾ, ਆਪਣੇ ਸਿਪਾਹੀ ਲਗਾ ਦੂਗਾ, ਆਪਣੀ ਫੌਜ ਲਗਾ ਦੂਗਾ, ਤੇ ਇਹ ਤਾਂ ਪਹਿਲਾਂ ਹੀ ਚਾਹੁੰਦੇ ਸੀ ਸਾਨੂੰ ਰਸ਼ੀਆ ਕੀ ਕਰੇ, ਹੈਲਪ ਕਰੇ। ਹੁਣ ਤੁਸੀਂ ਸੋਚੋਗੇ ਕਿ ਸਰ ਇਹ ਲੋਕ ਕਿਉਂ ਕਰ ਰਹੇ ਨੇ, ਰਸ਼ੀਆ ਦੀ ਹੈਲਪ ਕਿਉਂ ਕਰ ਰਹੇ ਨੇ, ਕਿਉਂਕਿ ਇਹਦੇ ਵੀ ਬਹੁਤ ਕਾਰਨ ਨੇ। ਇਹਦੇ ਕਾਰਨ ਦੇਖੋ, ਇੱਕ ਕਾਰਨ ਨਹੀਂ ਹੁੰਦਾਗਾ, ਇਹਦੇ ਕਾਰਨ ਕਾਫੀ ਸਾਰੇ ਨੇ। ਕਾਰਨ ਕੀ ਨੇ, ਜਿਹੜੇ ਆ ਦੋ ਏਰੀਆ ਹੈਗੇ ਆ, ਜਦੋਂ ਆ ਲਾਸਟ ਟਾਈਮ ਕੋਵਿਡ ਚੱਲਿਆ ਸੀ 19, ਉੱਥੋਂ ਜਿਹੜੀ ਵੈਕਸੀਨ ਸੀਗੀ ਉਹ ਯੂਕਰੇਨ ਨੇ ਇਹਨਾਂ ਨੂੰ ਮੁਹੱਈਆ ਨਹੀਂ ਕਰਾਈ, ਉਹ ਜਿਹੜੀ ਮੁਹੱਈਆ ਕਰਾਈ ਸੀਗੀ ਉਹ ਰਸ਼ੀਆ ਨੇ ਕਰਾਈ ਸੀਗੀ, ਤੇ ਜਿਹੜੇ ਇੱਥੋਂ ਦੇ ਸਕੂਲ ਵੀ ਹੈਗੇ ਆ ਉੱਥੇ ਵੀ ਰਸ਼ੀਅਨ ਕਲਚਰ ਪੜਾਇਆ ਜਾਂਦਾ, ਰਸ਼ੀਅਨ ਲੈਂਗੁਏਜ ਬੋਲੀ ਜਾਂਦੀ ਆ। ਕਹਿਣ ਦਾ ਮਤਲਬ ਕਿ ਇਹ ਚਾਹੁੰਦੇ ਨੇ ਕਿ ਸਾਨੂੰ ਰਸ਼ੀਆ ਕੀ ਕਰ ਲਵੇ, ਆਪਣੇ ਵਿੱਚ ਮਰਜ਼ੀ ਕਰ ਲਵੇ, ਤਾਂ ਕਰਕੇ ਯੂਕਰੇਨ ਦਾ ਮਤਲਬ ਕਿ ਇਹ ਕਰੰਸੀ ਵੀ ਉੱਥੇ ਰੂਬਲ ਚੱਲਦੀ ਆ ਰਸ਼ੀਆ ਦੀ, ਯੂਕਰੇਨ ਦੀ ਕਰੰਸੀ ਵੀ ਨਹੀਂ ਉਹ ਮੰਨਦੇਗੇ, ਠੀਕ ਹੈ। ਤਾਂ ਇਹ ਚੱਕਰ ਪੈ ਰਿਹਾ। ਹੁਣ ਦੂਜਾ ਕਾਰਨ ਕੀ ਹੈ, ਪਹਿਲਾ ਕਾਰਨ ਤੁਹਾਨੂੰ ਮੈਂ ਦੱਸਤਾ ਕਿ ਜਿਹੜਾ 2014 ਦੇ ਵਿੱਚ ਕੀ ਹੋਇਆ, ਉਹਨਾਂ ਨੇ ਆਪਣੇ ਵਿੱਚ ਮਰਜ ਕਰ ਲਿਆ ਰਸ਼ੀਆ ਨੇ ਕ੍ਰੀਮੀਆ ਨੂੰ, ਤੇ ਇਸ ਤੋਂ ਇਲਾਵਾ ਹੁਣ ਇਹਨਾਂ ਨੂੰ ਦੋਨਾਂ ਨੂੰ ਕੀ ਕਰਤਾ, ਇੰਡੀਪੈਂਡੈਂਟ ਸ਼ੋਅ ਕਰਤਾ। ਤੀਜਾ ਸਭ ਤੋਂ ਵੱਡਾ ਕੀ ਉੱਥੇ ਕਾਰਨ ਹੈ ਕਿ ਉੱਥੇ ਇੱਕ ਨੈਚੁਰਲ ਗੈਸ ਹੈ, ਨੈਚੁਰਲ ਗੈਸ ਦੇ ਕੀ ਨੇ ਬਹੁਤ ਵੱਡੇ ਭੰਡਾਰ ਨੇ ਕਿਹਦੇ ਵਿੱਚ, ਯੂਕਰੇਨ ਦੇ ਵਿੱਚ, ਜਿਹੜੀ ਕਿ ਉੱਥੋਂ ਦੀ ਪਾਈਪ ਨਿਕਲ ਕੇ ਜਿਹੜਾ ਸਾਰਾ ਸਪਲਾਈ ਕਰਦੀ ਹੈ ਯੂਰਪੀਅਨ ਯੂਨੀਅਨ ਨੂੰ ਸਪਲਾਈ ਕਰਦੀ ਹੈ, ਠੀਕ ਹੈ। ਤਾਂ ਹੁਣ ਰਸ਼ੀਆ ਦੀ ਅੱਖ ਇਹ ਵੀ ਹੈਗੀ ਆ ਕਿ ਭਾਈ ਉਹ ਸਾਰੀ ਜਿਹੜੀ ਜਿਹੜੇ ਗੈਸ ਭੰਡਾਰ ਹੈਗੇ ਨੇ ਉਹਨਾਂ ਨੂੰ ਸਾਡਾ ਹੱਕ ਹੈ, ਠੀਕ ਹੈ। ਹੁਣ ਮੰਨ ਲਓ ਜੇ ਯੂਰਪੀਅਨ ਯੂਨੀਅਨ ਨੈਟੋ ਦੇ ਵਿੱਚ ਕੀ ਯੂਕਰੇਨ ਨੂੰ ਕੀ ਕਰ ਲੈਂਦਾ, ਮਰਜ਼ ਕਰ ਲੈਂਦਾ, ਤਾਂ ਡਾਇਰੈਕਟ ਉਹ ਕੀ ਕਹੂਗਾ, ਰਸ਼ੀਆ ਦੇ ਬਾਰਡਰ ਦੇ ਨਾਲ ਕੀ ਕਰੂਗਾ, ਟੱਚ ਕਰ ਦੂਗਾ। ਜੇ ਰਸ਼ੀਆ ਦੇ ਬਾਰਡਰ ਨਾਲ ਟੱਚ ਕਰੂਗਾ, ਮੰਨ ਲਓ ਕੱਲ੍ਹ ਨੂੰ ਦੋ ਤਕੜੇ ਬੰਦਿਆਂ ਦੀ ਲੜਾਈ ਹੁੰਦੀ ਹੈ, ਫਿਰ ਕੀ ਆ ਕਿ ਰਸ਼ੀਆ ਨੂੰ ਥੋੜ੍ਹਾ ਜਿਹਾ ਖਤਰਾ ਹੈ ਕਿ ਅਸੀਂ ਕੀ ਆ ਕਮਜ਼ੋਰ ਹੋ ਜਾਵਾਂਗੇ। ਤਾਂ ਹੀ ਇਹ ਚਾਹੁੰਦਾ ਕਿ ਇਹ ਯੂਕਰੇਨ ਨੂੰ ਪਹਿਲਾਂ ਕਬਜ਼ੇ 'ਚ ਲੈ ਲਵੇ ਰਸ਼ੀਆ, ਕਿਉਂਕਿ ਇਹ ਆਪਣਾ ਹੱਕ ਮੰਨਦਾ, ਹੱਕ ਜਤਾਉਂਦਾ ਉਹਦੇ ਉੱਪਰ, ਹੁਣ ਹੱਕ ਬਣਦਾ ਵੀ ਇਹਨਾਂ ਦਾ, ਠੀਕ ਹੈ। ਤਾਂ ਆਹ ਗੱਲਬਾਤ ਹੈਗੀ ਹੈ, ਨੈਚੁਰਲ ਗੈਸ ਕਰਕੇ ਵੀ ਬਹੁਤ ਪੰਗਾ ਹੈਗਾ, ਠੀਕ ਹੈ। ਨੈਚੁਰਲ ਗੈਸ ਦੇ ਉੱਥੇ ਬਹੁਤ ਵੱਡੇ ਭੰਡਾਰ ਨੇ ਜਿਹੜੀ ਮੇਨ ਸਪਲਾਈ ਯੂਰਪੀਅਨ ਨੂੰ ਜਾਂਦੀ ਹੈ। ਹੁਣ ਜਿਹੜਾ ਆਪਣਾ ਯੂਕਰੇਨ ਸੀਗਾ, ਜਦੋਂ ਇਹ ਸੋਵੀਅਤ ਸੰਘ ਦੇ ਵਿੱਚੋਂ ਬਾਹਰ ਹੋਇਆ, ਤਾਂ ਇਹ ਆਪਣੇ ਆਪ ਨੂੰ ਕੀ ਹੈ ਅਲੱਗ ਇੰਡੀਪੈਂਡੈਂਟ ਕਹਿਣ ਲੱਗ ਗਿਆ ਸੀ, ਕਿਉਂਕਿ ਉਸ ਟਾਈਮ ਤੇ ਅਲੱਗ 15 ਦੇਸ਼ ਬਣ ਗਏ ਸੀਗੇ, ਤਾਂ ਹਰ ਇੱਕ ਨੇ ਆਪਣੀ ਆਜ਼ਾਦੀ ਮਨਾਈ ਹੈ। ਤਾਂ ਇਹ ਆਪਣੇ ਯੂਕਰੇਨ ਕੀ ਮੰਨਦਾ ਕਿ ਇਹ 24 ਅਗਸਤ 1991 ਨੂੰ ਇਹਨਾਂ ਨੇ ਆਪਣੀ ਇੰਡੀਪੈਂਡੈਂਸ ਸ਼ੋਅ ਕਰਤੀ ਸੀਗੀ, ਅਸੀਂ ਆਪਣੇ ਆਪ ਨੂੰ ਅਲੱਗ ਸਮਝਦੇ ਹਾਂ, ਅਸੀਂ ਨਹੀਂ ਪਾਰਟ ਹੈਗੇ ਰਸ਼ੀਆ ਦਾ, ਠੀਕ ਹੈ। ਤਾਂ ਇਹ ਗੱਲਬਾਤ ਹੈਗੀ ਹੈ ਸਾਰੀ ਤੁਹਾਡੇ ਸਾਹਮਣੇ ਮੈਂ ਦੱਸਤੀ ਹੈ ਕਿ ਚੱਕਰ ਪੈ ਰਿਹਾ, ਕਿਉਂ ਸਭ ਕੁਝ ਹੋ ਰਿਹਾ। ਆਈ ਹੋਪ ਤੁਹਾਨੂੰ ਥੋੜ੍ਹਾ ਬਹੁਤਾ ਸਮਝ ਆ ਰਿਹਾ ਹੋਊਗਾ। ਯੂਕਰੇਨ ਨੇ ਜਿੰਨੇ ਵੀ ਗੈਸ ਭੰਡਾਰ ਹੈਗੇ ਉੱਤੇ ਯੂਰਪ ਵੀ ਕਬਜ਼ਾ ਕਰਨਾ ਚਾਹੁੰਦਾ ਹੈ ਤੇ ਰਸ਼ੀਆ ਵੀ ਕਰਨਾ ਚਾਹੁੰਦਾ ਹੈ, ਤੇ ਰਸ਼ੀਆ
ਜਿਹੜੇ ਆਹ ਦੋ ਹੈਗੇ ਆ ਮੇਨ ਗਰੁੱਪ ਹੈਗੇ ਆ ਤੁਹਾਨੂੰ ਮੈਂ ਜਿਹੜੇ ਤੁਹਾਨੂੰ ਦੱਸ ਕੇ ਹਟਿਆ ਆ ਲੁਨਾਸਟਿਕ ਤੇ ਡੋਨਾਸਟਿਕ ਇਹਦੇ ਉੱਪਰ ਪੰਗਾ ਸਾਰਾ ਇੱਥੇ ਚੱਲ ਰਿਹਾ ਤੇ ਇੱਥੇ ਅੱਜ ਬਹੁਤ ਵੱਡੀ ਗੇਮ ਖੇਡੀ ਗਈ ਹੈ ਤੇ ਇਹਨੂੰ ਭਾਈ ਜਿਹੜੇ ਦੋ ਏਰੀਆ ਹੈਗੇ ਆ ਇਹਨਾਂ ਨੂੰ ਕਹਿੰਦੇ ਕੀ ਆ ਇਹ ਵੀ ਯਾਦ ਰੱਖ ਲਿਓ ਹੋ ਸਕਦਾ ਤੁਹਾਨੂੰ ਪੇਪਰ 'ਚ ਪੁੱਛ ਲੈਣ ਇਹਨੂੰ ਕਹਿ ਦਿੰਦੇ ਆ ਜੀ ਡੋਨ ਬਸ ਰੀਜ਼ਨ ਕਹਿ ਦਿੰਦੇ ਆ ਡੋਨ ਬਸ ਰੀਜ਼ਨ ਵੀ ਕਹਿ ਦਿੰਦੇ ਆ ਭਾਈ ਇਹ ਤੇ ਯਾਦ ਰੱਖ ਲਿਓ ਤੁਹਾਨੂੰ ਐਗਜ਼ਾਮ 'ਚ ਪੁੱਛਿਆ ਜਾ ਸਕਦਾ ਹੈ ਠੀਕ ਹੈ ਇੱਥੇ ਰੀਬਲ ਗਰੁੱਪ ਨੇ ਰੀਬਲ ਗਰੁੱਪ ਦਾ ਮਤਲਬ ਹੁੰਦਾ ਕਿ ਜਿਹੜੇ ਚਾਹੁੰਦੇ ਆ ਹੁਣ ਜਿਵੇਂ ਮੰਨ ਲਓ ਹਿਮਾਚਲ ਪ੍ਰਦੇਸ਼ ਵਾਲੇ ਕਹਿੰਦੇ ਹੁਣ ਕਿ ਅਸੀਂ ਭਾਈ ਚਾਈਨਾ 'ਚ ਜਾਣਾ ਚਾਹੁੰਦੇ ਆ ਕਿਉਂਕਿ ਰਸ਼ੀਆ ਨੇ ਇਹਨਾਂ ਨੂੰ ਕਹਿਤਾ ਕਿ ਤੁਸੀਂ 2019 'ਚ ਇੱਕ ਵਾਰੀ ਇਹਨਾਂ ਨੇ ਪ੍ਰੈਜ਼ੀਡੈਂਟ ਨੇ ਜਿਹੜੇ ਹੈਗੇ ਰਸ਼ੀਆ ਦੇ ਉਹਨਾਂ ਨੇ ਇੱਕ ਸਟੇਟਮੈਂਟ ਵੀ ਜਾਰੀ ਕੀਤੀ ਸੀ ਕਿ ਅਗਰ ਇਹ ਚਾਹੁੰਣ ਤਾਂ ਇਹ ਸਿਟੀਜ਼ਨਸ਼ਿਪ ਅਪਲਾਈ ਕਰ ਸਕਦੇ ਆ ਰਸ਼ੀਆ ਦੀ ਜਿਵੇਂ ਮੰਨ ਲਓ ਅਰੁਣਾਚਲ ਪ੍ਰਦੇਸ਼ ਨੂੰ ਕਹਿ ਦੇਵੇ ਚਾਈਨਾ ਕਿ ਤੁਸੀਂ ਸਾਡੀ ਸਿਟੀਜ਼ਨਸ਼ਿਪ ਲੈ ਸਕਦੇ ਹੋ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ ਤਾਂ ਕਾਫੀ ਸਾਰੇ ਕਾਰਨ ਨੇ ਲੇਕਿਨ ਜਿਹੜਾ ਮੇਨ ਕਾਰਨ ਤੁਹਾਨੂੰ ਮੈਂ ਦੱਸਤਾ ਕਿ ਦੋ ਦੇਸ਼ਾਂ ਦੀ ਲੜਾਈ ਜਿਹੜੀ ਯੂਰਪੀਅਨ ਯੂਨੀਅਨ ਤੇ ਆਪਣਾ ਰਸ਼ੀਆ ਤੇ ਉਹਦੇ ਵਿਚਕਾਰ ਇਹ ਬਫਰ ਦਾ ਕੰਮ ਕਰ ਰਿਹਾ ਤੀਜਾ ਗੈਸ ਭੰਡਾਰ ਹੋ ਗਏ ਤੇ ਚੌਥਾ ਜਿਹੜੇ ਆ ਅੱਜ ਜਿਹੜਾ ਕੰਮ ਕੀਤਾ ਰਸ਼ੀਆ ਨੇ ਉਹਦੇ ਕਰਕੇ ਵੀ ਬਹੁਤ ਵੱਡਾ ਕੀ ਹੋ ਗਿਆ ਲੜਾਈ ਹੋਣ ਦੇ ਕਾਰਨ ਹੋ ਗਏ ਆ ਲੜਾਈ ਪੂਰੀ ਐਨ ਹੈਗੀ ਆ ਵੀ ਹੋਊਗੀ ਬਟ ਪਰਮਾਤਮਾ ਕਰੇ ਨਾ ਹੋਵੇ ਬਟ ਚਾਂਸ ਬਣ ਚੁੱਕੇ ਨੇ ਕਿਉਂਕਿ ਆ ਅੱਜ ਦੀ ਨਿਊਜ਼ ਤੋਂ ਪਹਿਲਾਂ ਇੱਕ ਮੀਟਿੰਗ ਹੋਣੀ ਸੀਗੀ ਆਪਣੇ ਅਮਰੀਕਾ ਦੇ ਪ੍ਰੈਜ਼ੀਡੈਂਟ ਦੀ ਤੇ ਆਪਣੇ ਰਸ਼ੀਆ ਦੇ ਪ੍ਰੈਜ਼ੀਡੈਂਟ ਦੀ ਬਟ ਇਸ ਚੱਕਰ ਦੇ ਹੁੰਦਿਆਂ ਹੋਇਆਂ ਮੈਨੂੰ ਲੱਗਦਾ ਉਹ ਸਮਿਟ ਜਿਹੜੀ ਹੈਗੀ ਆ ਕੈਨਸਲ ਹੋਊਗੀ ਠੀਕ ਹੈ ਤਾਂ ਚਲੋ ਜੀ ਆਈ ਹੋਪ ਤੁਹਾਨੂੰ ਬਹੁਤ ਸਭ ਕੁਝ ਕਲੀਅਰ ਹੋ ਗਿਆ ਹੋਊਗਾ ਇਸ ਚੀਜ਼ਾਂ ਤੋਂ ਨੈਕਸਟ ਆਪਾਂ ਚੱਲਦੇ ਹਾਂ ਹੁਣ ਅਗਰ ਆਪਾਂ ਐਗਜ਼ਾਮ ਓਰੀਐਂਟਡ ਗੱਲ ਕਰੀਏ ਚਲੋ ਇਹ ਤਾਂ ਨੌਲੇਜ ਦੀ ਗੱਲ ਸੀਗੀ ਆਪਣੀ ਬਾਕੀ ਇਸ ਵੀਡੀਓ ਨੂੰ ਆਪਾਂ ਲੰਬਾ ਵੀ ਕਰ ਸਕਦੇ ਹਾਂ ਜੇ ਤੁਸੀਂ ਡਿਟੇਲ 'ਚ ਜਾਣਾ ਚਾਹੁੰਦੇ ਆ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਆਪਾਂ ਅਗਲੀ ਵਾਰੀ ਉਹਨੂੰ ਹੋਰ ਡਿਟੇਲ 'ਚ ਪੜਾਵਾਂਗੇ ਪਰ ਸਿਰਫ ਮੋਟਾ-ਮੋਟਾ ਤੁਹਾਨੂੰ ਮੈਂ ਤਾਂ ਦੱਸਿਆ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿਵੇਂ ਕੀ ਕੋਈ ਕੁਝ ਹੋ ਰਿਹਾ ਦੁਨੀਆ ਦੇ ਉੱਪਰ ਕਿਉਂਕਿ ਇਹ ਬਹੁਤ ਮੁੱਦਾ ਕੀ ਹੋ ਰਿਹਾ ਹਾਈਲਾਈਟ ਹੋ ਰਿਹਾ ਹੁਣ ਪੇਪਰ ਦੇ ਪੁਆਇੰਟ ਆਫ ਵਿਊ ਤੋਂ ਪ੍ਰੈਜ਼ੀਡੈਂਟ ਪੁੱਛ ਸਕਦੇ ਆ ਰਸ਼ੀਅਨ ਪ੍ਰੈਜ਼ੀਡੈਂਟ ਤੁਹਾਨੂੰ ਪਤਾ ਹੀ ਆ ਵਲਦੀਮੀਰ ਪੁਤਿਨ ਹੈ ਤੇ ਅਗਰ ਆਪਾਂ ਉਧਰੋਂ ਗੱਲ ਕਰੀਏ ਆਪਣਾ ਯੂਕਰੇਨ ਦੇ ਹੈਗੇ ਆ ਤਾਂ ਯੂਕਰੇਨ ਦੇ ਅਗਰ ਆਪਾਂ ਗੱਲ ਕਰੀਏ ਤਾਂ ਦੇਖੋ ਨਾਮ ਬੜਾ ਪੁੱਠਾ ਜਾ ਇਹਨਾਂ ਨੂੰ ਕਹਿ ਦਿੰਦੇ ਆ ਵਲਦੀਮੀਰ ਜੈਨਲਿਸਕੀ ਠੀਕ ਹੈ ਇਹਨਾਂ ਦਾ ਨਾਮ ਹੈਗਾ ਇਹ ਯਾਦ ਰੱਖ ਲਿਓ ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਕਰੰਸੀ ਦੀ ਅਗਰ ਆਪਾਂ ਰਸ਼ੀਆ ਦੀ ਗੱਲ ਕਰੀਏ ਤਾਂ ਰਾਜੇ ਨੂੰ ਕਹਿ ਦਿੰਦੇ ਆ ਰਸ਼ੀਅਨ ਰੂਪਲ ਕਹਿ ਦਿੰਦੇ ਆ ਉਧਰੋਂ ਆਪਾਂ ਅਗਰ ਗੱਲ ਕਰੀਏ ਆਪਣੇ ਕਰੰਸੀ ਜਿਹਦੀ ਆਪਣੇ ਯੂਕਰੇਨ ਦੀ ਕਰੰਸੀ ਦੀ ਗੱਲ ਕਰੀਏ ਤਾਂ ਇਹਨੂੰ ਕਹਿ ਦਿੰਦੇ ਯੂਕਰੇਨ ਹਾਰਮੋਨੀਆ ਕਹਿ ਦਿੰਦੇ ਆ ਠੀਕ ਹੈ ਇਹ ਲਗਭਗ ਇੰਡੀਆ ਦਾ ਇੱਕ ਇੰਡੀਆ ਦੇ 3 ਰੁਪਈਆਂ ਦੇ ਬਰਾਬਰ ਹੈ ਠੀਕ ਹੈ ਇੰਡੀਆ ਦਾ 3 ਰੁਪਈਏ ਤੇ ਇਹ ਇੱਕ ਇਹ ਬਰਾਬਰ ਹੈ ਠੀਕ ਹੈ ਲਗਭਗ 3 ਰੁਪਈਆਂ ਦੇ ਬਰਾਬਰ ਅੱਗੇ ਅਗਰ ਗੱਲ ਕਰੀਏ ਆਪਾਂ ਕੈਪੀਟਲ ਦੀ ਗੱਲ ਕਰਦੇ ਹਾਂ ਰਾਜੇ ਜਿਹੜੀ ਕੈਪੀਟਲ ਹੈਗੀ ਹੈ ਆਪਣੇ ਕੀਵ ਹੈ ਯੂਕਰੇਨ ਦੀ ਕੈਪੀਟਲ ਕੀਵ ਹੈ ਤੇ ਆਪਣੇ ਰਸ਼ੀਆ ਦੀ ਹੈਗੀ ਹੈ ਮੋਸਕੋ ਠੀਕ ਹੈ ਕੀਵ ਕੀਵ ਵੀ ਐਕਚੁਅਲੀ ਪਹਿਲਾਂ ਇਹਦੇ ਸਪੈਲਿੰਗ ਜਿਹੜੇ ਸੀ ਨਾ ਮਤਲਬ ਇਹ ਰਸ਼ੀਅਨ ਦੇ ਵਿੱਚ ਹੈ ਇਹਦਾ ਮਤਲਬ ਥੋੜਾ ਜਿਹਾ ਸੌਰੀ ਰਸ਼ੀਅਨ ਟੱਚ ਕਰਦੀ ਹੈ ਇਹਦਾ ਥੋੜਾ ਪਹਿਲਾਂ ਸਪੈਲਿੰਗ ਕੇ ਆਈ ਈ ਵੀ ਹੁੰਦੇ ਸੀ ਬਟ ਜਿਹੜੇ ਲੇਟੈਸਟ ਹੈਗੇ ਆ ਕੇ ਵਾਈ ਆਈ ਵੀ ਰੱਖਤਾ ਇਹਨਾਂ ਨੇ ਠੀਕ ਹੈ ਸੋਧਤਾ ਮਤਲਬ ਇਸ ਨੂੰ ਲੈਂਗੁਏਜ ਨੂੰ ਤੇ ਲਾਸਟ ਦੇ ਵਿੱਚ ਰਾਜੇ ਇਹਦੇ ਵਿੱਚ ਹੁਣ ਤੁਹਾਨੂੰ ਮੈਂ ਦੱਸਦਾ ਤੁਹਾਨੂੰ ਪਤਾ ਹੀ ਹੈ ਇੰਡੀਆ ਇੰਡੀਅਨ ਨਿਊਜ਼ ਮੀਡੀਆ ਦਾ ਤੁਹਾਨੂੰ ਪਤਾ ਹੀ ਹੈ ਕਿ ਹੁਣ ਲੇਟੈਸਟ ਨਿਊਜ਼ ਆ ਰਹੀ ਹੈ ਕਿ ਜਿਹੜਾ ਵਲਦੀਮੀਰ ਪੁਤਿਨ ਹੈ ਇਹ ਥੋੜਾ ਜਿਹਾ ਨਾਰਾਜ਼ ਹੋਇਆ ਭਾਰਤੀ ਮੀਡੀਆ ਤੋਂ ਇਹਨੇ ਇਹਦਾ ਕਹਿਣਾ ਇਹ ਹੈ ਬੀਬੀਸੀ ਨਿਊਜ਼ ਦੇ ਵਿੱਚ ਇਹ ਕਹਿ ਰਿਹਾ ਸੀਗਾ ਕਿ ਇਹ ਪੂਰਾ ਸੱਚ ਨਹੀਂ ਦਿਖਾ ਰਿਹਾ ਇੰਡੀਆ ਮੀਡੀਆ ਮਤਲਬ ਕਿ ਇਹਨੂੰ ਖਲਨਾਇਕ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਰਸ਼ੀਆ ਨੂੰ ਬਟ ਜਿਹੜੇ ਤੁਹਾਡੇ ਸਾਹਮਣੇ ਦੇਖੋ ਤੁਸੀਂ ਆਪ ਫੈਸਲਾ ਕਰੋ ਚਲੋ ਤੁਹਾਡੇ ਤੇ ਮੈਂ ਛੱਡਦਾ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਲਈ ਹੈ ਤੁਹਾਨੂੰ ਮੈਂ ਦੱਸਤਾ ਕਿ ਕਿਸੇ ਟਾਈਮ ਤੇ ਉਹਦਾ ਹੀ ਪਾਰਟ ਸੀਗਾ ਰਸ਼ੀਆ ਦਾ ਹੀ ਪਾਰਟ ਸੀਗਾ ਤੁਹਾਡਾ ਯੂਕਰੇਨ ਹੁਣ ਤੁਹਾਡੇ ਹਿਸਾਬ ਨਾਲ ਇਹ ਠੀਕ ਹੋ ਰਿਹਾ ਜਾਂ ਗਲਤ ਹੋ ਰਿਹਾ ਵੀ ਰਸ਼ੀਆ ਦਾ ਹੱਕ ਹੈ ਜਾਂ ਨਹੀਂ ਹੈ ਤੁਸੀਂ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਫਿਰ ਆਪਾਂ ਦੇਖਦੇ ਹਾਂ ਕਿ ਤੁਸੀਂ ਕੀ ਸੋਚਦੇ ਹੋ ਠੀਕ ਹੈ ਤੁਸੀਂ ਆਪਣੇ ਵਿਚਾਰ ਦੇਣੇ ਆ ਕਿ ਕੀ ਰਸ਼ੀਆ ਠੀਕ ਕਰ ਰਿਹਾ ਜਾਂ ਗਲਤ ਕਰ ਰਿਹਾ ਕੀ ਯੂਕਰੇਨ ਦਾ ਯੂਕਰੇਨ ਰਸ਼ੀਆ ਦੇ ਵਿੱਚ ਮਰਜ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ ਤੁਸੀਂ ਪਲੀਜ਼ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਜਾਇਓ ਅਗਰ ਤੁਸੀਂ ਡਿਟੇਲ ਦੇ ਵਿੱਚ ਚਾਹੁੰਦੇ ਹੋ ਕਿ ਸਰ ਹੋਰ ਡਿਟੇਲ ਦੇ ਵਿੱਚ ਪੜਾਉਣ ਤਾਂ ਮੈਂ ਇਸ ਨੂੰ ਡਿਟੇਲ 'ਚ ਕਰਾ ਸਕਦਾ ਕਿ ਇਹਦੇ ਵਿੱਚ ਕੀ ਕੋਈ ਕੁਝ ਹੈਗਾ ਹੋਰ ਨਿਕਲ ਕੇ ਆਊਗਾ ਤੁਹਾਡੇ ਸਾਹਮਣੇ ਤੁਹਾਡੇ ਐਗਜ਼ਾਮ ਓਰੀਐਂਟਡ ਕੀ ਪੁੱਛਿਆ ਜਾ ਸਕਦਾ ਤੁਹਾਨੂੰ ਮੈਂ ਦੱਸ ਸਕਦਾ ਬਾਕੀ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਤੇ ਆਪਣੇ ਆਲੇ ਦੁਆਲੇ ਕੀ ਕੁਝ ਹੋ ਰਿਹਾ ਉਹਦੇ ਬਾਰੇ ਜਾਗਰੂਕ ਰਿਹਾ ਕਰੋ ਤਾਂ ਜੋ ਤੁਸੀਂ ਅੱਗੇ ਗਿਆਨ ਵੰਡ ਸਕੋ ਤੇ ਆਉਣ ਵਾਲੇ ਪੇਪਰਾਂ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਪਰਫਾਰਮ ਕਰ ਸਕੋ ਆਖੀ ਇੱਕ ਕਰੰਟ ਅਫੇਅਰ ਬਾਰੇ ਪੁੱਛ ਰਹੇ ਸੀ ਕਿ ਕੋਈ ਬੈਸਟ ਚੈਨਲ ਦੱਸ ਦਿਓ ਦੇਖੋ ਰਾਜੇ ਚੈਨਲ ਤਾਂ ਕਾਫੀ ਨੇ ਮੈਂ ਤੁਹਾਨੂੰ ਚੈਨਲ ਵੀ ਦੱਸ ਦੂੰਗਾ ਬਟ ਕਰੰਟ ਅਫੇਅਰ ਪੜਨ ਦਾ ਸਭ ਤੋਂ ਬੈਸਟ ਤਰੀਕਾ ਇਹ ਹੁੰਦਾ ਪੁਰਾਣੇ ਟਾਈਮ ਤੇ ਕੀ ਹੁੰਦਾ ਸੀਗਾ ਕਿ ਆਪਾਂ ਨੂੰ ਨਿਊਜ਼ ਸੁਣਨ ਵਾਸਤੇ ਰੇਡੀਓ ਜਾਂ ਟੀਵੀ ਦਾ ਸਹਾਰਾ ਲੈਣਾ ਪੈਂਦਾ ਸੀ ਬਟ ਅੱਜ ਕੱਲ ਤੁਹਾਡੇ ਸਾਰਿਆਂ ਦੇ ਹੱਥ ਦੇ ਵਿੱਚ ਆਈਫੋਨ ਨੇ ਫੋਨ ਨੇ ਸਮਾਰਟਫੋਨ ਨੇ ਤਾਂ ਤੁਸੀਂ ਡੇਲੀ ਦੇ ਡੇਲੀ ਜਿਹੜੀਆਂ ਹਾਈਲਾਈਟਿਡ ਨਿਊਜ਼ ਹੁੰਦੀਆਂ ਨੇ ਉਹਨੂੰ ਨੋਟ ਕਰਿਆ ਕਰੋ ਕਿਉਂ ਹੋ ਰਿਹਾ ਕਿਉਂ ਹੋ ਰਿਹਾ ਕਿਵੇਂ ਹੋ ਰਿਹਾ ਕਿਉਂਕਿ ਕਰੰਟ ਅਫੇਅਰ ਪੜਨ ਦਾ ਬੈਸਟ ਤਰੀਕਾ ਕੀ ਹੈ
ਕਿ ਇੱਕ ਦਿਨ ਦੇ ਵਿੱਚ ਕਰੰਟ ਅਫੇਅਰ ਨਹੀਂ ਪੜ੍ਹੇ ਜਾਂਦੇ ਹੁੰਦੇ, ਡੇਲੀ ਡੇਲੀ ਜਿਹੜੀਆਂ ਨਿਊਜ਼ ਆਉਂਦੀਆਂ ਉਹਦੇ ਬਾਰੇ ਪੜ੍ਹਿਆ ਕਰੋ ਥੋੜ੍ਹਾ ਡਿਟੇਲ ਦੇ ਵਿੱਚ, ਕਿਉਂਕਿ ਐਗਜ਼ਾਮ 'ਚ ਜਾਓਗੇ ਡੈਫੀਨੇਟਲੀ ਤੁਹਾਡੇ ਦਿਮਾਗ 'ਚ ਵੀ ਸਟ੍ਰਾਈਕ ਕਰੂਗੀ ਉਹ ਨਿਊਜ਼। ਠੀਕ ਹੈ, ਇਕੱਠੇ ਪੜ੍ਹੋਗੇ ਕਦੇ ਵੀ ਯਾਦ ਨਹੀਂ ਹੁੰਦੇ, ਜੇ ਯਾਦ ਕਰੋਗੇ ਵੀ ਤਾਂ ਕੋਈ ਨਾ ਕੋਈ ਗਲਤੀ ਜ਼ਰੂਰ ਕਰਕੇ ਆਉਂਗੇ। ਬਾਕੀ ਕੋਸ਼ਿਸ਼ ਕਰਾਂਗੇ ਕਰੰਟ ਅਫੇਅਰ ਦੇ ਰਿਲੇਟਡ ਵੀ ਤੁਹਾਨੂੰ ਕੋਈ ਮਟੀਰੀਅਲ ਪ੍ਰੋਵਾਈਡ ਕੀਤਾ ਜਾਵੇ। ਤਾਂ ਸ਼ੁਕਰੀਆ ਜੀ, ਜਲਦੀ ਆਪਾਂ ਲੈ ਕੇ ਆਵਾਂਗੇ ਆਪਣੀ ਪੰਜਾਬ ਜੀ ਕੇ ਕੰਟੀਨਿਊ ਨੈਕਸਟ ਵੀਡੀਓ ਕੰਟੀਨਿਊਟੀ ਦੇ ਵਿੱਚ, ਤੇ ਪਲੀਜ਼ ਜ਼ਰੂਰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਟਾਈਮ ਦੇਣ ਵਾਸਤੇ। ਪਰਮਾਤਮਾ ਮਿਹਰ ਕਰੇ ਇਸ ਦੁਨੀਆ ਤੇ ਸ਼ਾਂਤੀ ਬਣੀ ਰਹੇ। ਧੰਨਵਾਦ।